भाई जी आपां नूं मिले ने इन्हां दा सेल परचेज दा काम है जी, काफ़ी घोड़ियां लैके आए हैं तो आपां इन्हां नूं मिलवाने जी। की नाम है वीर जी? मेरा नाम सुखविंदर सिंह है जी। अच्छा जी, साडा जो स्टड फार्म आ ये गरेवाल एंड सीना स्टड फार्म आ। ठीक है, बरसाल ते जंडी। ठीक है, तो साडा घोड़ियां दा सेल परचेज दा ही सारा काम आ। अच्छा, कोई भी केड़ी जगह ते जी अपना एरिया? साडा इत्थों जगराऊं तों 7 किलोमीटर ते बरसाल पिंड आ जी। बरसाल? हाँ जी, गरेवाल एंड सीना स्टड फार्म के नाँ से साडा फार्म आ जी। ठीक है। हाँ जी, तो ये सारे अपने घोड़े ने सारे? हाँ जी, ये सारे अपने ही साढ़े को 35 जानवर है इस टाइम मेले से लैके आए हैं। अच्छा, सेल लई तो घर भी होंगे? हाँ जी, घर भी घोड़े है अपने मीटिंग वाले। अच्छा, नुकरा भी आ नीला तो हमने घोड़ा लिखाश लिया। ओके। हाँ जी, तो आप शुरू करिए जी। हाँ जी, ये घोड़ी बारे दसो जी। हाँ जी, ये घोड़ी की उम्र हैगी जी 4 दंद है। हाँ जी, तो सूई नू हो गए जी 4 महीने। अच्छा, अजे मलाई नहीं, दोबारा मेट नहीं कराएगी। ठीक है, तो ये भी सेल ली है अपने को। अच्छा, बहुत चंगी लैन दी। हाँ जी, ठीक है, तो ये अगों हम हजे मेट नहीं है, है ना? हाँ जी, तो ये अपने घर की बची है या नहीं जी? साडा परचेज की हुई है, परचेज करी हुई है। ठीक है जी, ये अपन कोई लैंड का पता वह कि अनोन लैन का जी? अनोन ही, बाकी लैन का पता भी होंगे तो मेले च कोई मतलब देखना ही पशु बिकता वा, कल लैन नहीं बिकती। ठीक है, पशु का सप्पण या पशु का शरीर? हाँ जी हाँ, वेखण घोड़ा घोड़ी सोहना होना चाहिए। हाँ, तो ये बच्चा किन्ने चिर का? नाल बच्चा 4 महीने का हो गया जी। ठीक है जी, ये भी तुम पिछों ही ली है ना? हाँ जी, हाँ हुई आई अपनी। तो हूँ तुम बच्चे अलग तो बेचोगे या नाल ही? नहीं, कट्ठे ही भी बेच देंगे, अलग भी बेच देंगे, जिमें भी कोई डिमांड करूगा। ठीक है, तो उमें ही तो बाकी रेट तुम नंबर से ही है ना कर? हाँ जी, रेट कोई भी है साढ़े फोन नंबर देवे। अच्छा, उत्ते गल कर सकते कोई? ठीक है वीर जी, इधर आप इधर आओ जी। हाँ जी, ठीक है, ये घोड़ी अपने पर यह बछेरी होगी जी 16 महीने की है। अच्छा, यदि उम्र? हाँ जी, तो ये प्रभात की है। ठीक है। हाँ जी, 16 महीने की यदि एज है, तो यह हजे मतलब बची है ना? बची है जी 16 महीने की। ठीक है, तो बाकी कंडीशन बाकी सारी ਇਹਦਾ ਕੱਦ ਦੀ ਐਵਰੇਜ ਕਿੰਨੀ ਕੁ ਹੋਈ? ਕੱਦ ਹੁਣ ਇਹਦਾ 60 ਪਲੱਸ ਆ ਜੀ। ਅੱਛਾ, ਹਾਂਜੀ, ਦੇਖੋ ਹਾਂ ਬੱਚੀ। ਹਾਂਜੀ, ਇਹ ਪ੍ਰਭਾਤ ਦੀ ਹੈ ਜੀ। ਪ੍ਰਭਾਤ ਦੀ ਹੈ? ਹਾਂਜੀ। ਅੱਛਾ, ਆ ਜਾਓ ਜੀ ਅੱਗੇ। ਇਹ ਵਿਛੇਰੀ ਹੈ ਜੀ ਗੱਬਣ। ਅੱਛਾ ਜੀ, 4 ਮਹੀਨੇ ਦੀ। ਹਾਂਜੀ, ਆਪ ਕਾਲੇ ਕਾਂਟੇ ਦੀ ਡਾਇਰੈਕਟ ਇਹ। ਅੱਛਾ, ਹਾਂਜੀ, ਅਤੇ ਕਿੰਨੇ ਚਿਰ ਦੀ ਗੱਬਣ ਹੈ ਜੀ? ਇਹ 4 ਮਹੀਨੇ ਦੀ ਗੱਬਣ ਹੋ ਗਈ ਜੀ। ਅਤੇ ਇਹਦਾ ਵੀ ਕੱਦ 60 ਦੇ ਨੇੜੇ ਤੇੜੇ ਹੋਏਗਾ? ਇਹਦਾ 61 ਪਲੱਸ ਆ ਜੀ। 61 ਪਲੱਸ? ਹਾਂਜੀ, ਠੀਕ ਹੈ। ਅਤੇ ਇਹ ਕਿਹੜੇ ਘੋੜੇ ਤੋਂ ਹੁਣ ਲੱਗੀ ਹੋਈ ਹੈ? ਇਹ ਹੈਗੀ ਹੈ ਜੀ ਸਾਡੇ ਕੋਲ ਸ਼ਾਨਦਾਰ ਦਾ ਸੀਗਾ। ਅੱਛਾ, ਅਤੇ ਉਸ ਤੋਂ ਆ ਜੀ। ਸ਼ਾਨਦਾਰ ਦਾ ਬੱਚਾ ਤੁਹਾਡੇ ਕੋਲ? ਅੱਛਾ, ਹਾਂਜੀ, ਠੀਕ ਹੈ, ਉਹਦੇ ਤੋਂ ਲੱਗੀ ਹੋਈ ਹੈ ਜੀ। ਉਹ ਟਮੇਟਾ? ਠੀਕ ਹੈ ਜੀ। ਅਤੇ ਇਹ ਵੀ ਡਾਇਰੈਕਟ ਕਾਲੇ ਕਾਂਟੇ ਦੀ ਬੱਚੀ? ਡਾਇਰੈਕਟ ਕਾਲੇ ਕਾਂਟੇ ਦੀ ਬੱਚੀ? ਇਹ ਜੀ ਹੋ ਗਈ 20 ਮਹੀਨੇ ਉਮਰ ਆ ਕੋਲ। ਅੱਛਾ, ਨਿਕਾਲਦਾ ਹੈ ਜੀ, ਅਤੇ 61 ਪਲੱਸ ਕਰਦਾ ਹੁਣ। ਅਤੇ ਇਹ ਅੱਗੋਂ ਗੱਪਣ ਵਗੈਰਾ ਤਾਂ ਨਹੀਂ ਕਰੀ? ਨਹੀਂ ਜੀ, ਹਜੇ ਬੱਚੀ ਹੈ, 20 ਮਹੀਨੇ ਦੀ। 20 ਮਹੀਨੇ ਦੀ ਬੱਚੀ ਹੈ? ਇਹ ਵੀ ਸੇਲ ਲਈ ਆ। ਠੀਕ ਹੈ ਜੀ। ਅਤੇ ਇਹਦਾ ਵੀ ਕੱਦ 60 ਤੋਂ ਉੱਪਰ ਹੀ ਆ? 60 ਤੋਂ ਬਾਹਰ ਹੀ ਆ। ਹਾਂਜੀ, ਅਤੇ ਆਹ ਵਾਲੀ ਜੀ? ਹਾਂਜੀ, ਇਹ ਵੀ ਪ੍ਰਭਾਤ ਦੀ ਹੈ, ਇਹ ਵੀ ਨਿਕੰਦ ਆ। ਅੱਛਾ ਜੀ, 28 ਮਹੀਨੇ ਦੀ ਉਮਰ ਆ ਇਹਦੀ। ਠੀਕ ਹੈ ਜੀ। ਹਾਂਜੀ, ਠੀਕ ਹੈ, ਆ ਜਾਓ ਜੀ। ਆਹ ਵਾਲੀ ਇਹ ਵੀ? ਹਾਂਜੀ, ਡਾਇਰੈਕਟ ਕਾਲੇ ਕਾਂਟੇ ਦੀ ਹੈ ਵੀ? ਡਾਇਰੈਕਟ ਕਾਲੇ ਕਾਂਟੇ? ਹਾਂਜੀ ਹਾਂਜੀ, 2 ਦੰਦ ਹੋ ਗਈ ਹੈ ਜੀ। ਅੱਛਾ, ਅਤੇ ਗਾਂ ਗੱਬਣ ਵੀ 4 ਮਹੀਨੇ ਦੀ? 4 ਮਹੀਨੇ ਦੀ ਗੱਬਣ ਹੈ? ਹਾਂਜੀ, ਠੀਕ ਹੈ। ਮਤਲਬ ਤੁਹਾਡਾ ਜਿਹੜਾ ਬੱਚਾ ਰੱਖਿਆ ਉਹਨੇ ਪਿੱਛੇ ਸਟਾ ਲਈ ਹੈ ਨਾ? ਇਹ ਵਾਲਾ ਜੀ? ਇਹ ਹਰਸ਼ ਦੀ ਹੈ ਜੀ ਡਾਇਰੈਕਟ। ਅੱਛਾ, ਡਾਇਰੈਕਟ? ਹਾਂਜੀ, ਇਹ ਹਰਸ਼ ਕਿੱਥੋਂ ਦਾ ਹੈ? ਬਾਬੇ ਬਾਲਕ ਨਾਥ ਕੋਲ ਜਿਹੜਾ ਘੋੜਾ ਹਰਸ਼। ਅੱਛਾ, ਬਾਬਾ ਬਾਲਕ ਨਾਥ ਤੋਂ ਘੋੜਾ ਜੀ, ਠੀਕ ਹੈ। ਅੱਛਾ ਜੀ, ਅਤੇ ਕੀ ਨਾਮ ਹੈ ਵੀਰ ਜੀ ਆਪਣਾ? ਮੇਰਾ ਨਾਮ ਦੀਪ ਹੈ ਜੀ। ਠੀਕ ਹੈ ਜੀ, ਅਤੇ ਇਹ ਅੱਗੋਂ ਹੁਣ ਅੱਗੋਂ ਗੱਬਣ ਹੈ ਨਾ? ਲੁਕਾਸ ਤੋਂ ਆਲੀ ਸ਼ਾਨਦਾਰ ਘੋੜਾ ਜਿਹੜਾ ਖਰੇ ਉਹ ਤੋਂ ਗੱਬਣ। ਉਹ ਤੋਂ ਗੱਬਣ? ਹਾਂਜੀ। ਕਿੰਨੇ ਚਿਰ ਦੀ ਇਹ ਹੋਈ ਹੈ ਜੀ? ਇਹ ਚੈੱਕ ਪਾਸ ਆ ਹੁਣ ਜੀ। ਅੱਛਾ, ਹਾਂਜੀ, ਠੀਕ ਹੈ, ਅਤੇ ਇਹ ਅੱਗੇ ਵਾਲੀ ਰਤਨਾਕਰ ਦੀ ਹੈ ਜੀ। ਅੱਛਾ, ਦਲਵਾਗ ਤੋਂ ਗੱਬਣ ਹੈ ਜੀ? ਦਲਵਾਗ ਤੋਂ ਗੱਬਣ, ਰਣੀ ਵਾਲੇ ਤੋਂ। ਠੀਕ ਹੈ, ਕਿੰਨੇ ਚਿਰ ਦੀ ਹੋ ਗਈ ਹੈ ਗੱਬਣ? ਇਹ ਗੱਬਣ 2 ਮਹੀਨੇ ਦੀ ਜੀ। ਓਕੇ, ਇਹ ਵੀ ਮਤਲਬ ਚੈੱਕ ਆਪਣੇ? ਚੈੱਕ ਆ ਜੀ। ਠੀਕ ਹੈ, ਅਤੇ ਅੱਗੇ ਜੀ ਆਪਣ? ਇਹ ਪ੍ਰਭਾਤ ਦੀ ਹੈ ਜੀ, ਆਪ ਪ੍ਰਭਾਤ ਦੀ ਬੱਚੀ ਡਾਇਰੈਕਟ? ਖੁਦ ਪ੍ਰਭਾਤ ਦੀ ਆ ਡਾਇਰੈਕਟ ਇਹ। ਅੱਛਾ ਜੀ, ਅਤੇ ਸ਼ਾਨ ਤੋਂ ਗੱਬਣ ਆ ਇਹ ਜਿਹੜਾ ਚੈਂਪੀਅਨ ਘੋੜਾ ਸ਼ਾਨ। ਠੀਕ ਹੈ, ਸ਼ਾਨ ਸਬਰਾਮ ਵਾਲੇ। ਠੀਕ ਹੈ ਜੀ, ਅਤੇ ਕਿੰਨੇ ਚਿਰ ਦੀ ਗੱਬਣ ਹੋ ਗਈ ਜੀ? 3 ਮਹੀਨੇ ਦੀ ਗੱਬਣ ਹੈ।
ठीक है तो होर भी उधर भी ने अपनी आ जाओ जी नुकरा बछेरा ही निकांदा हजे अच्छा सूरे वाली लाइन चो सूरे वाली लाइन चो इहदा काफी कद लगदा है ना इहदा हैगा जी 63 प्लस हुण 63 प्लस हां जी ठीक है जी ये लापता ही है अच्छा इहदा अननोन है कोई खान नहीं हैगा ते ओ हजे ओ सेल नहीं करना नहीं ओ सेल नहीं इहदा अगे बछेरी है जी हां जी ਇਹਦੇ ਬਾਰੇ ਦੱਸੋ ਬਾਕਰਪੁਰ ਵਾਲੇ ਨੂਰੇ ਦੀ ਹੈ ਜੀ ਅੱਛਾ ਜੀ ਅਤੇ ਇਹਦੀ 17 ਮਹੀਨੇ ਉਮਰ ਆ ਜੀ ਠੀਕ ਹੈ ਜੀ ਹਾਂਜੀ ਸਪੋਟਲੈਸ ਆ ਠੀਕ ਹੈ ਹਾਂਜੀ ਇਹਦਾ ਕੱਦ ਕਿੰਨਾ ਹੋ ਗਿਆ ਹੋਏਗਾ ਕੱਦ ਹੋਊਗਾ ਜੀ 60+ 60+ ਹਾਂਜੀ ਠੀਕ ਹੈ ਅਤੇ ਅੱਗੇ ਜੀ ਨਾਲ ਇਹ ਆਪਣੇ ਹੈਗੀ ਹੈ ਜੀ ਮੈਂਟੂ ਵਾਲੇ ਘੋੜੇ ਦੀ ਜੀ ਅੱਛਾ ਜੀ ਹਾਂਜੀ ਉਹ ਮੈਂਟੂ ਵਾਲੇ ਘੋੜੇ ਦੀ ਉਹ ਲੈਨ 'ਚੋਂ ਹੀ ਆ ਹਾਂਜੀ ਅਤੇ ਇਹ ਹੈਗੀ 17 ਮਹੀਨੇ ਦੀ ਬੱਚੀ ਆ ਅੱਛਾ ਜੀ ਸਪੋਟਲੈਸ ਆ ਜੀ ਸੇਲ ਲਈ ਤਿਆਰ ਆ ਇਹ ਅੱਗੇ ਜੀ ਹਾਂਜੀ ਇਹ ਨੁਗਰੀ ਹੈਗੀ ਆ ਦੋ ਦੰਦ ਜੀ ਅੱਛਾ ਜੀ ਨੌਨ ਠੀਕ ਹੈ ਅਤੇ ਪ੍ਰੈਗਨੈਂਟ ਵੀ ਆ ਇਹ ਵੀ ਸਪੋਟਲੈਸ ਹੀ ਲੱਗਦੀ ਹੈ ਸਪੋਟਲੈਸ ਹੈ ਠੀਕ ਕਿੰਨੇ ਚਿਰ ਦੀ ਪ੍ਰੈਗਨੈਂਟ ਹੈ ਇਹ 3 ਮਹੀਨੇ ਦੀ ਚੈੱਕ ਪਾਸ ਆ ਠੀਕ ਹੈ ਇਹ ਵੀ ਸੇਲ ਲਈ ਆ ਠੀਕ ਹੈ ਮੇਟ ਆ ਅਤੇ ਇਹ ਵੀ ਦੋ ਦੰਦ ਬਛੇਰੀ ਆ ਜੀ ਦੋ ਦੰਦ ਹਾਂਜੀ ਠੀਕ ਹੈ 62+ ਕਰਦਾ ਠੀਕ ਹੈ ਹਾਂਜੀ ਇਹ ਹਜੇ ਮੇਟ ਨਹੀਂ ਕਰਾਈਗੀ ਓਕੇ ਹਾਂਜੀ ਪਲੱਸ ਚਲੋ ਠੀਕ ਹੈ ਵੀਰ ਜੀ ਆਪਣਾ ਤੁਸੀਂ ਸਾਨੂੰ ਨਾ ਆਪਣਾ ਕੰਟੈਕਟ ਨੰਬਰ ਦੱਸ ਦਿਓ ਸਾਡਾ ਹੈਗਾ ਜੀ ਗਰੇਵਾਲ ਸਟੱਡ ਫਾਰਮ ਅੱਛਾ ਜੀ ਬਰਸਾਲ ਪਿੰਡ ਹਾਂਜੀ ਸਾਡਾ ਕਨੈਕਟ ਨੰਬਰ ਹੈਗਾ 98781 4508 ਠੀਕ ਹੈ ਜੀ ਦੂਸਰਾ ਹੈਗਾ 98140 57587 ਠੀਕ ਹੈ ਮਤਲਬ ਵੀ ਆਪਾਂ ਨੂੰ ਜੇ ਕਿਸੇ ਨੇ ਘੋੜੀਆਂ ਲੈਣ ਦੇ ਚਾਹਵਾਨ ਨੇ ਉਹ ਇਹਨਾਂ ਵੀਰਾਂ ਨਾਲ ਸੰਪਰਕ ਕਰ ਸਕਦੇ ਕੋਈ ਮੰਡੀ ਤੋਂ ਬਾਅਦ ਵੀ ਮੰਡੀ ਤੋਂ ਬਾਅਦ ਵੀ ਘਰੇ ਵੀ ਕਦੀ ਵੀ ਜਾ ਸਕਦੇ ਜਦੋਂ ਵੀ ਮਰਜ਼ੀ ਫਾਰਮ ਤੇ ਆ ਸਕਦੇ ਹਾਂਜੀ ਸੇਲ ਪਰਚੇਜ ਦਾ ਇਹਨਾਂ ਦਾ ਕੰਮ ਹੈ ਜੀ ਤਕਰੀਬਨ 30-35 ਜਾਨਵਰ ਸਾਡੇ ਕੋਲ ਹਰਦਮ ਹੁੰਦੇ ਆ ਜੀ ਠੀਕ ਹੈ ਸਟਾਲੀਅਨ ਆਪਣੇ ਕੋਲ ਖੜੇ ਨੇ ਵਧੀਆ ਹਾਂਜੀ 4 ਸਟਾਲੀਅਨ ਆ ਇਸ ਟਾਈਮ ਅਲੱਗ ਅਲੱਗ ਠੀਕ ਹੈ ਵੀਰ ਜੀ ਧੰਨਵਾਦ ਜੀ ਜਾਣਕਾਰੀ ਦੇਣ ਲਈ ਠੀਕ ਹੈ ਜੀ